ਸੰਤੋਖ ਸਿੰਘ ਧੀਰ ਦੀ ਕਹਾਣੀ ਹੈ ਮੰਗੂ ਹੁਕਮੇ ਮੰਗਟ ਦੀ ਲਵੇਰੀ ਦੁੱਧੋਂ ਜਦ ਨੱਠਣ ਲੱਗੀ ਤਾਂ ਉਹਨੇ ਇੱਕ ਗਾਂ ਹੋਰ ਲੈ ਆਂਦੀ ਜਿਹਨੇ ਸਾਂਝ ਸਵੇਰੇ ਸੋਨਾ ਸੀ ਘਰ ਦੇ ਦੁੱਧ ਬਿਨਾਂ ਕਿਰਤੀ ਕਿਸਾਨ ਦਾ ਪਲ ਪੂਰਾ ਨਹੀਂ ਹੁੰਦਾ ਪਹਿਲੀ ਮੰਗੂ ਘਰ ਦੀ ਆਪੇ ਪਾਲੀ ਬੱਚੀ ਸੀ ਮੰਗਲਵਾਰ ਨੂੰ ਜੰਮਣ ਕਰਕੇ ਉਹਦਾ ਨਾਮ ਮੰਗੂ ਸੀ ਨਵੀਂ ਗਾਂ ਸੋਮਵਾਰ ਨੂੰ ਆਈ ਸੀ ਇਸ ਲਈ ਉਹਦਾ ਨਾਮ ਸੋਮਾ ਪੈ ਗਿਆ ਸੋਮਾ ਜਦ ਕਿੱਲੇ ਤੇ ਆ ਬੱਜੀ ਤਾਂ ਸਾਰਾ ਪਰਿਵਾਰ ਨਵੇਂ ਗਾਂ ਦੇ ਦਵਾਲੇ ਜੁੜ ਗਿਆ। ਨਿੱਕੇ ਨਿਆਣੇ ਚਾਰ ਨਾਲ ਟੱਪਣ ਲੱਗੇ। ਹੁਕਮੇ ਨੇ ਪਿੱਠ ਉੱਤੇ ਹੱਥ ਫੇਰਿਆ। ਪੁੱੁੱਥੀ ਨੂੰ ਪਿਆਰ ਦਿੱਤਾ। ਹੁਕਮੇ ਦੀ ਘਰ ਵਾਲੀ ਸ਼ਗਨ ਵੱਜੋਂ ਤਸਲੇ 'ਚ ਗੁੜ ਛੋਲੇ ਚਾਂਦੀ ਦਾ ਤੰਦੀਰਾ ਪਾ ਕੇ ਲਿਆਈ। ਮੂੰਹ ਅੱਗੇ ਧਰ ਕੇ ਸਿਰ ਫਲੋਸਿਆ ਤੇ ਟੁੱਠ ਤੇ ਥਾਪੀ ਦੇਣ ਲੱਗੀ। ਸੋਮਾ ਨੇ ਬੇਰੁਖੀ ਨਾਲ ਤਸਲੇ ਤੇ ਸੁੰਗਿਆ। ਫਿਰ ਹਰਾਸੀਆਂ ਅੱਖਾਂ ਨਾਲ ਚੁੱਪਚਾਪ ਘਰਵਾਲ ਦੇਖਣ ਲੱਗ ਪਈ। ਚਿੰਤੂ ਨੇ ਉਹਦੇ ਝੁਕੇ ਹੋਏ ਢਿੱਡ ਉੱਤੇ ਤਲੀਆਂ ਫੇਰੀਆਂ। ਪਰੇ ਪਸਮੇਂ ਥਣ ਟੋਏ ਲੈ ਵੇਦੂ ਚੱਚੜ ਤੋੜਿਆ ਤਸਲੇ ਉੱਤੇ ਚਰਨ ਲਈ ਬੁੱਲਾਂ ਨਾਲ ਪੁੱਜ-ਪੁੱਜ ਕੀਤੀ ਸੋਮਾ ਨੇ ਕਹਿ ਕਹਾਏ ਥੋੜਾ ਜਿਹਾ ਤਸਲੇ ਉੱਤੇ ਮੂੰਹ ਮਾਰ ਲਿਆ ਤੇ ਫਿਰ ਖਲੋਤੀ ਚੁੱਪਚਾਪ ਧੱਕਣ ਨਾ ਪਈ ਪਾਣੀ ਦੀਆਂ ਦੋ ਧਾਰਾਂ ਉਹਦੀ ਬੁੱਥੀ ਤੇ ਵਗ ਤੁਰੀਆਂ ਤਾਰੇ ਮੀਰੇ ਦੀ ਪੇੜੀ ਦਈਏ ਕਰਕੇ ਚਿੰਤ ਕਰੇ ਟਾਂਡੀ ਨੂੰ ਬਾਦੀ ਦੀ ਕਸਰ ਐ ਮੈਂ ਜਾਣਾ ਹੱਕ ਹੁਕਮਾਂ ਬੋਲਿਆ ਪੇੜੀ ਵੀ ਦੇ ਦੇ ਚਾਹੀਏ ਚਿੰਤਨੀ ਢਿੱਲਾ ਜਾ ਆਖਿਆ ਤੇ ਫਿਰ ਸਹੀ ਦੁੱਖ ਨੂੰ ਬੁੱਝਦੀ ਬੋਲੀ ਹਲੇ ਚਿੱਤ ਨਹੀਂ ਤੇ ਜਿਆਦਾ ਗਮ ਕਰਦੀ ਹੈ ਆਪਣੇ ਵਰਗੀ ਉਹ ਆਤਮਾ ਹੈ ਉਹਨੇ ਤਸਲਾ ਗੋ ਚੁੱਕ ਕੇ ਪਾਣੀ ਦਿਖਾਇਆ ਤੇ ਫਿਰ ਤੂੜੀ ਦਾ ਗੁਤਾਵਾ ਕਰਕੇ ਅੱਗੇ ਪਾ ਦਿੱਤਾ ਛੋਲੇ ਕੁਛ ਵੀ ਨਹੀਂ ਚਰ ਚਰੇ ਹੁਕਮ ਨੇ ਤਸਲੇ ਵੱਲ ਦੇਖਦੇ ਆ ਕਿਆ ਗਾਂ ਦੇਖਣ ਆਈ ਗਵੰਡਨ ਬੋਲੀ ਹਲੇ ਹਲੇ ਉਪਰਾ ਕਰਦੀ ਹੈ ਨਵਾਂ ਪਸ਼ੂ ਚਰ ਨਹੀਂ ਕਰਦਾ ਬਹੁਤਾ ਸੁਰਾ نسل ਹੈ ਮੇਰੀ ਜਾਚੇ ਮਸਾਂ ਬੱਕਰੀ ਜਿੰਨੀ ਖੁਰਾਕ ਹੁੰਦੀ ਐ ਇਸ ਰਵੇ ਦੀ ਤੇ ਦੁੱਧ ਦਿੰਦਾ ਨਾਸੀ ਦਾਣੇ ਦੀ ਦੱਬ ਰੱਖਿਓ ਭਾਗਾਂ ਵਾਲੀ ਹੋਵੇ ਭੈਣੇ ਦਾਣਾ ਬਥੇਰਾ ਚਿੰਤੋਂ ਨੇ ਆਖਿਆ ਚੰਗਾ ਭੈਣੇ ਤੈਨੂੰ ਲੈਣਾ ਕਰੇ ਮਸ਼ਕਰੀ ਦੇ ਭਾਵ ਨਾਲ ਗਵੰਡ ਨੇ ਵਧਾਈ ਦਿੱਤੀ ਤੇ ਟੌਲੀ ਧਾਰ ਦਾ ਰੱਬ ਸਭ ਨੂੰ ਦਿਖਾਵੇ ਕਹਿੰਦੇ ਆ ਚਲੀ ਗਈ ਹੁਕਮਤਲੀ ਤੇ ਤਾਰੇ ਮੇਰੇ ਦੀ ਪੇੜੀ ਲਈ ਆਉਂਦਾ ਅੰਦਰ ਦਾ ਪਾਲਾ ਮੰਨ ਕੇ ਹੌਲੀ ਬੋਲਿਆ ਰਾਹ ਦੀ ਮਿੱਟੀ ਛੁਆ ਕੇ ਚੁੱਲ੍ਹੇ 'ਚ ਪਾ ਦੇ ਚਿੰਤ ਕੁਰੇ ਬਾਜੀ-ਬਾਜੀ ਨਜ਼ਰ ਤਾਂ ਪੱਥਰਾਂ ਨੂੰ ਪਾੜ ਜਾਂਦੀ ਆ। ਮੰਗੋ ਕੋਲ ਖੜੀ ਐ ਸਾਰਾ ਕੁਝ ਦੇਖ ਰਹੀ ਸੀ। ਇਹਨਾਂ ਚਿਹਰੇ ਦੇ ਵੱਲ ਕਿਸੇ ਧਿਆਨ ਨਾ ਦਿੱਤਾ। ਅੱਜ ਇਹਦੇ ਕੱਖਾਂ ਦਾ ਵੀ ਕਿਸੇ ਨੂੰ ਚੇਤਾ ਨਹੀਂ ਤੇ ਨਵੀਂ ਪੁਰਾਣੀ ਉੱਤੇ ਸਾਰਾ ਟੱਬਰ ਭੱਜਿਆ ਫਿਰਦਾ। ਮੰਗਰ ਨੂੰ ਮੰਗੋ ਨੂੰ ਇਹ ਗੱਲ ਖਾ ਗਈ। ਇਹ ਘਰ ਦੀ ਮਾਲਕਣ, ਉਹ ਪਰਦੇਸਣ। ਇਹ ਇੱਥੇ ਜੰਮੀ, ਭਲੀ ਮੁਟਿਆਰ ਹੋ ਕੇ ਤਿੰਨ ਸੂਏ ਪਲਾਏ। ਉਹ ਮੁੱਲ ਦੀ ਅਨਭੋੜ ਖਬਰੇ ਕੁੱਥੇ ਸੂਏ ਦੀ ਖੋਡੀ ਐ। ਤਿੱਕੀ ਪਤਾ ਸੂੰਦੀ ਵੀ ਐ ਕਿ ਤੂੰ ਹੀ ਪੈਂਦੀ ਹੋਵੇ ਤੇ ਮਹੀਨਾ ਛੜਾ ਮਾਰ ਕੇ ਨੱਸ ਜਾਏ। ਇਹ ਘਰ ਘਰਾਣੇ ਦੀ ਕੋਥਾਂਂ ਤੇ ਖਲੋਤੀ ਇੱਜ਼ਤ ਵਾਲੀ ਉਹ ਥਾਂ ਥਾਂ ਤੋਂ ਹੋ ਕੇ ਆਈ ਚਗਲ ਤੇ ਗੈਰ ਜਾਤ। ਉਹਦੇ ਅੰਦਰ ਕੀ ਨਾਂ ਜਾਗ ਪਿਆ ਤੇ ਘਰ ਵਾਲਿਆਂ ਵਿਰੁੱਧ ਉਹਦੇ ਮਨ 'ਚ ਗਿਲੇ ਉੱਠਣ ਲੱਗੇ। ਕੀ ਹੋਇਆ? ਜੇ ਹੁਣ ਮੇਰੇ ਹੇਠ ਦੁੱਧ ਨਹੀਂ ਰਿਹਾ। 9 ਮਹੀਨੇ ਤਾਂ ਹੋ ਗਏ ਥਣ ਚੁੰਡਦਿਆਂ ਨੂੰ। ਅੱਗੇ ਨੂੰ ਫੇਰ ਆਸ ਐ। ਹੁਣ ਵੀ ਜੇ ਦੁੱਧ ਨਾ ਸੁੱਕੇ ਤਾਂ ਕੀ ਹੋਵੇ? ਲਿਸ ਲਿਸ ਤਾਂ ਨ ਛੋੜ ਲੈਂਦੇ ਨੇ। ਮੈਂ ਕਿੜਾ ਕਿਸੇ ਹੋਰ ਪਾਸੇ ਨੂੰ ਤੋਰ ਦਿੰਨੀ ਆ ਲਹੂ ਐ ਪਿੰਡੇ 'ਚ ਉਹ ਵੀ ਚੋਲ ਐ ਬੱਛਾ ਮੇਰਾ ਸਿਲਕ ਦਾ ਰਹਿੰਦਾ ਸੀ ਉਹਦੇ ਜੋਗਾ ਵੀ ਨਹੀਂ ਸੀ ਛੱਡਦੇ ਚੰਗੋ ਸਾਰੀ ਸਾਰੀ ਰਾਤ ਰੰਬਦਾ ਰਹਿੰਦਾ ਆਪਣੇ ਬੱਚਿਆਂ ਵਰਗਾ ਤਾਂ ਨਾ ਜਾਣਿਆ ਮੇਰੇ ਨੂੰ ਰੁਆਇਆ ਆਪਣੇ ਵਹਾਈ ਦੋ ਥਣ ਛੱਡਣੇ ਚਾਹੀਦੇ ਨੇ ਬੱਛਰੂ ਨੂੰ ਸੁੱਕੇ ਕੱਖ ਚੱਬ ਕੇ ਦੋਹਣੇ ਭਰਦੀ ਰਹੀਆਂ ਨਾ ਕਦੇ ਵੰਡ ਨਾ ਵੜੇਵਾ ਆ ਗਦਰ ਪਾਈ ਮੇਰੀ ਪਰਮਾਨਸੀ ਨੂੰ ਮਾਰ ਐ ਚਾਰੇ ਬੰਨੇ ਉਹਦੇ ਆਉਂਦੇ ਦੀ ਉਹਦੇ ਆਉਂਦੀ ਦੇ ਸ਼ਗਨ ਮਨਾ ਰਹੇ ਮਨਾ ਹੁੰਦੇ ਨੇ ਜਨਮ ਮੁਕਲਾਵੇ ਆਈ ਐ ਜੇ ਮੁਠੀ ਛੋਲਿਆਂ ਦੀ ਮੇਰੇ ਅੱਗੇ ਵੀ ਧਰ ਦਿੰਦੇ ਤਾਂ ਆਖਰ ਨਹੀਂ ਸੀ ਆ ਚੱਲੀ ਮੈਂ ਕਿਹੜਾ ਐਡੀ ਭੁੱਖੜ ਸੀ ਵੀ ਸਾਰੇ ਚਰ ਜਾਂਦੇ ਇੱਕ ਮਾਨ ਰੱਖਣ ਦੀ ਗੱਲ ਹੁੰਦੀ ਐ ਕੀ ਚੰਦਰੀ ਤਾਰੇ ਮੀਰੇ ਦੀ ਭੇੜੀ ਦਾੜੀ ਵਾਲੇ ਨੂੰ ਸ਼ਰਮ ਨਾ ਆਈ ਕਾਣੀ ਵੰਡ ਕਰਦੇ ਨੂੰ ਮਾਲਕ ਤਾਂ ਮਾਪਾ ਹੁੰਦਾ ਮਾਪੇ ਨੂੰ ਤਾਂ ਸਾਰੇ ਇੱਕੋ ਜੇ ਚਾਹੀਦੇ ਨੇ ਬੰਦਾ ਕੀ ਜੇ ਸਭ ਨੂੰ ਇੱਕੋ ਅੱਖ ਨਾਲ ਨਾ ਦੇਖੇ ਤੇ ਉਹ ਤੋਂ ਬਲੋ ਜੀ ਵੱਡੇ ਗੁਮਾਨ ਵਾਲੀ ਕਾਹਦਾ ਗੁਮਾਨ ਹੋ ਗਿਆ ਉਹਨੂੰ ਸਾਰਾ ਦਿਨ ਟਿਕੜ ਨਹੀਂ ਦਿੰਦੀ ਜਦ ਦੇਖਦੀ ਹੈ ਗਲਾਸ ਲੈ ਕੇ ਥਣ ਪੁੱਟਣਾ ਆ ਬੈਂਦੀ ਹੈ ਸਾਰਾ ਦਿਨ ਚਾਹ ਦਾ ਪਤੀਲਾ ਚੁੱਲ੍ਹੇ ਤੋਂ ਉਬਲਦਾ ਰਹਿੰਦਾ ਕਿਦੇ ਸਰਤੇ ਚਾਰ ਦਿਨ ਮੁੱਲ ਦਾ ਲੈਣਾ ਪੈ ਗਿਆ ਸਾਰਾ ਟਬਰ ਚੀਕਦਾ ਫਿਰੇ ਕਿਹੜਾ ਦੇ ਦੂ ਅਣਕਾਲਿਆ ਉਦੋਂ ਸੁਧੀ ਪਾਣੀ ਪੈਸੇ ਧੋਣੇ ਲੱਗੇ ਫਿਰ ਮਤਲਬ ਨੂੰ ਨੇੜੇ ਨੇੜੇ ਬੱਚੇ ਬੰਨਣ ਪੇਠੋ ਤੇ ਥਾਪੀ ਮਾਰਦੀ ਰਕਾਨ ਕੇ ਵਿੱਚ ਆਪਰ ਕੇ ਕਹਿੰਦੀ ਹੈ ਮੰਗੋ ਚਾਹ ਜੋਗਾ ਤਾਂ ਦੇਈ ਚੱਲ ਪੈਣੇ ਮਿੱਠੀ ਜੂਰੀ ਦੌਮ ਹੁਣ ਇਹਨੂੰ ਸਵਾਰ ਕੇ ਕੂਚੇ ਹੁਣ ਮਧਾਨੀਆਂ ਗਿਬ ਗਿਬ ਆਵੇ ਹੁਣ ਮੇਰੇ ਨੇੜੇ ਜੇ ਲੱਤਾਂ ਨਾ ਮਾਰਾਂ ਚਲਾ ਕੇ ਨੀ ਪਹਿਲ ਪਲੇਠੀ ਦੀ ਮੇਰੀ ਕਬੂਤਰੀ ਵਰਗੀ ਬੱਚੀ ਪਿੰਡੇ ਉੱਤੇ ਗੋਰੇ ਗੋਰੇ ਡੱਬ ਮੱਥੇ 'ਚ ਸੂਰਜ ਵਰਗਾ ਫੁੱਲ ਖਸਮ ਦੀ ਸਤੀ ਨੇ ਠੂਠੀ ਵਰਗਾ ਮੂੰਹ ਕਰ ਲਿਆ ਸੁਣ ਕੇ ਅਖੇ ਬੱਚਾ ਨਾ ਦਿੱਤਾ ਜੱਟੀ ਨੂੰ ਤਾਂ ਆਪਣੀ ਲੋੜ ਪਿਆਰੀ ਐ ਮੱਛਾ ਹੁੰਦਾ ਹਾਲ ਅੱਗੇ ਜੁੜਦੇ ਮੇਰਾ ਦੁੱਧ ਪਿੰਦੇ ਉਹਦਾ ਲਹੂ ਪਿੰਦੇ ਕਮ ਜਾਤ ਨੇ ਐਡੇ ਐਡੇ ਬੁੱਲ ਕੱਢ ਲੇ ਨਹੀਂ ਹੈਂਸੀ ਆਰੀ ਤੇਰਾ ਕੀ ਖਾ ਚੱਲੀ ਐ ਹਰ ਕੋਈ ਆਪਣੀ ਕਿਸਮਤ ਨਾਲ ਲੈ ਕੇ ਜਾਂਦਾ ਆਪਣੇ ਵੀ ਤਾਂ ਚਾਰ ਧੀਆਂ ਨੇ ਦੇ ਦੇਵੇ ਹੁਣ ਚੋਗੜੇ ਨੂੰ ਗਲਫਾਹਾ ਮੇਰੇ ਉੱਤੇ ਹੀ ਦੰਦ ਵੱਜਦਾ ਸੀ 6 ਮਹੀਨੇ ਦੀ ਨਾ ਹੋਈ ਮੇਰੀ ਨਿਆਣੀ ਰੰਡੀ ਨੇ ਭੈਣ ਦੇ ਘਰ ਭੇਤੀ ਬੜੀ ਨਿੰਗਰੀ ਪੱཅੀਆਂ ਵਰਿਆਂ ਦੀ ਬੁਰਜ ਵਰਗੀ ਹੋਈ ਫਿਰਦੀ ਐ ਘਰੋਂ ਕੱਢਣ ਦਾ ਨਾਂ ਨਹੀਂ ਧਰਦੀ ਉਹਨੂੰ ਨਾਲੇ ਸਾਰਾ ਦਿਨ ਮਾਵਾਂ ਧੀਆਂ ਸੌਕੜਾਂ ਜਿੱਦਦੀਆਂ ਰਹਿੰਦੀਆਂ ਇਹੋ ਜਿਹਾ ਹੁੰਦਾ ਹੈ ਏਜ ਅਗਲੇ ਸੂਏ ਬੱਚਾ ਜਨਮਿਆ ਹੰਸਰਗਾ ਮੇਰਾ ਪੁੱਤ ਵੇੜੇ ਚੁਰਦਾ ਫਿਰੇ ਟੁੱਟ ਪੈਣੇ ਤੋਂ ਨਾ ਜਰਿਆ ਗਿਆ 10 ਮਹੀਨੇ ਦਾ ਨਾ ਹੋਇਆ ਖੋਲ ਕੇ ਮੰਡੀ ਨੂੰ ਲੈ ਤੁਰਿਆ ਉਹ ਟੰਗਾ 'ਚੋਂ ਤਿਲਕ ਤਿਲਕ ਘਰਵਲ ਨੂੰ ਭੱਜ ਭਾ ਜਾਵੇ ਠਹਿ ਜਾਣਾ ਗਲ 'ਚ ਪਰਨਾ ਪਾ ਕੇ ਵਟਾ ਚੜਦਾ ਘੜੀਸ ਤੁਰਿਆ ਮੈਂ ਦੇਖਦੀ ਹੋ ਰਹੀ ਹੁਣ ਤੱਕ ਮੈਨੂੰ ਉਹਦੀ ਆਵਾਜ਼ਾਂ ਸੁਣਦੀਆਂ ਨੇ ਆਪਣਾ ਮੁੰਡਾ ਕਰੋ ਨਾਟਕੀ ਫੌਜ 'ਚ ਭਰਤੀ ਹੋ ਗਿਆ ਸਾਰੇ ਟੱਬਰ ਨੇ ਤਾਂ ਮਾਰ ਮਾਰ ਪਿੰਡ ਇਕੱਠਾ ਕਰ ਲਿਆ ਮੈਂ ਕਿਨੂੰ ਰੋਕੇ ਸੁਣਾਵਾ ਹੁਣ ਇਸ ਨਿਆਣੇ ਉੱਤੇ ਵੀ ਦੰਦ ਧਰਿਆ ਹੋਇਆ ਫੋੜੇ ਵਾਂਗੂ ਅੰਬਿਆ ਪਿਆ ਮੇਰਾ ਕਾਲਜਾ ਮੇਰੇ ਕੀ ਲੱਗਦੇ ਨਹੀਂ ਪੱਪੀ ਕਾਲੇ ਮੱਥੇ ਵਾਲੇ ਥੋੜੀਆਂ ਤਾਂ ਨਹੀਂ ਕੀਤੀਆਂ ਮੇਰੇ ਨਾਲ ਨਾ ਮੈਂ ਤਾਂ ਕਹਿੰਨੀ ਆਂ ਏ ਰੱਬ ਸੱਚਾ ਜਿਹੜੀਆਂ ਨਾ ਮੇਰੇ ਨਾਲ ਕੀਤੀਆਂ ਨੇ ਉਹੀ ਇਹਨਾਂ ਦੇ ਹੱਡਾਂ ਵਿੱਚ ਹੀ ਲੰਘਣ ਮੈਂ ਵੀ ਹੁਣ ਅੱਖ ਨਹੀਂ ਮਿਲਾਉਂਦੀ ਜਿਹੋ ਜਿਹਾ ਅਗਲਾ ਉਹੋ ਜਿਹਾ ਕੱਲ ਸਣ ਚੁੱਕੀ ਫਿਰਦੇ ਸੀ ਅਖੇ ਚਾਚੇ ਨੱਥੂ ਤੋਂ ਰੱਸੀ ਵਟਾਉਣੀ ਆ ਆਵੇ ਤਾਂ ਸਹੀ ਰੱਸੀ ਲੈ ਕੇ ਮੇਰੇ ਨੇੜੇ ਮੰਗੋ ਹਰਖਾ ਨਾਲ ਭਰੀ-ਪੀਤੀ ਖੜੀ ਸੀ ਕਿ ਅਗਲੀ ਸਵੇਰ ਚਿੰਤੋ ਭਾਂਡਾ ਲੈ ਕੇ ਦੁੱਧ ਚੋਣ ਆਈ। ਵੱਛਾ ਛੱਡ ਕੇ ਜਦੋਂ ਨੇ ਥਣਾ ਤੇ ਪਾਣੀ ਲਾਇਆ ਤਾਂ ਮੰਗੋ ਤਰਭ ਕੇ ਪਰੇ ਹੋ ਗਈ। ਚਿੰਤੋ ਨੇ ਸਿੱਧੀ ਤਰੰਖ ਲੋਣ ਲਈ ਛਿੜਕੀ ਦਿੱਤੀ। ਕੋਲ ਖੜਾ ਵੱਛਾ ਥਣਾ ਨੂੰ ਫੇਰ ਆ ਲੱਗਿਆ। ਮੰਗੋ ਖੜੀ ਰਹੀ। ਚਿੰਤੋ ਨੇ ਬੱਚੇ ਨੂੰ ਕੰਨ ਤੋਂ ਫੜ ਕੇ ਕਿੱਲੇ ਨਾਲ ਨਰੜਤਾ। ਪਾਣੀ ਪਾ ਕੇ ਥਣਾ ਨੂੰ ਹੱਥ ਲਾਇਆ ਕਿ ਗਾਂ ਨੇ ਹੁਰਕ ਕੇ ਛੜ ਮਾਰੀ। ਚਿੰਤੋ ਨੇ ਫੁਰਤੀ ਨਾਲ ਬਚਦੇ ਆਖਿਆ ਨੀ ਚੋਰਾ ਦੀ ਜਾਣੀਏ ਬੱਚੇ ਦੇ ਚੁੰਘਣ ਕਰਕੇ ਦੁੱਧ ਥਣਾ ਚ ਉਤਰਿਆ ਹੋਇਆ ਸੀ ਲੰਮੇ ਗੋਰੇ ਗੋਰੇ ਆਕੜੇ ਹੋਏ ਥਣ ਪਰ ਮੰਗੋ ਸੀ ਕਿ ਹੱਥ ਵੀ ਨਾ ਛੋਣ ਦਿੰਦੀ ਚਿੰਤੋ ਨੇ ਹਾਕ ਮਾਰ ਕੇ ਆਖਿਆ ਅਲਿਆਈ ਤਾਂ ਨਿਆਣਾ ਖੋਲ ਕੇ ਥੰਮੀ ਨਾਲੋਂ ਅਮੀਰੋ ਦਾ ਬਾਪੂ ਆ ਬੇਵਾਂ ਨੂੰ ਖਬਰ ਨਹੀਂ ਕੀ ਚੰਡਾਲ ਚੜ ਗਿਆ ਅੱਜ ਹੁਕਮਾ ਥੰਮੀ ਨਾਲੋਂ ਖੋਲ ਕੇ ਸਣ ਦੀ ਨਵੀਂ ਵੱਟੀ ਰੱਸੀ ਲੈ ਆਇਆ ਚਿੰਤੋ ਨੇ ਲੱਤਾਂ ਤੇ ਘਮਾਉਂਦੇ ਆਂ ਪੂਛ ਨੂੰ ਚੰਗੀ ਤਰ੍ਹਾਂ ਵਿੱਚ ਬਲ ਕੇ ਜ਼ੋਰ ਨਾਲ ਰੱਸੀ ਬੰਨਤੀ। ਹੁਣ ਦੱਸ ਕਿਵੇਂ ਹਿੱਲੇਗੀ ਸੌਕਣੇ? ਉਹ ਬੁੜਬੁੜਾਈ। ਰੱਸੀ ਮੰਗੋ ਦੀਆਂ ਲੱਤਾਂ 'ਚ ਖੁੱਭਦੀ ਜਾ ਰਹੀ ਸੀ। ਉਹਨੇ ਜ਼ੋਰ ਮਾਰ ਕੇ ਦੇਖਿਆ। ਕੁੱਤੀ ਨੇ ਜਿਵੇਂ ਮੇਖਾਂ ਘੜਤੀਆਂ ਸੀ। ਪੂਛ ਵੀ ਵਿੱਚੋਂ ਨਹੀਂ ਸੀ ਸਰਕਦੀ। ਚਿੰਤੋ ਨੇ ਲੈ ਵਿੱਚ ਹੱਥ ਮਾਰਿਆ। ਮੰਗੋ ਨੇ ਕੰਨ ਖੜੇ ਕਰਕੇ ਸਿੰਘ ਘੁਮਾਏ। ਚਿੰਤੋ ਨੇ ਬੁੱਥੀ ਤੇ ਡੰਡਾ ਚੜਤਾ। ਹੁਣ ਮੰਗੋ ਕੀ ਕਰੇ? ਚਾਰੇ ਪਾਸਿਓਂ ਕਾਬੀ ਤਾਬੂ ਆਈ ਪਈ ਸੀ। ਥੋੜਾ ਜਰ ਸੋਚ ਕੇ ਉਹ ਠਿੱਜ ਕੇ ਖਲੋਗੀ ਭਾਂਡੇ ਚ ਦੋ ਚਾਰ ਡੋਕੇ ਵੱਜੇ ਹੋਣਗੇ ਮੰਗੋ ਖੜੀ ਖੜੀ ਸਾਰਾ ਦੁੱਧ ਛੜਾ ਗਈ ਲੱਖ ਖੱਲਣ ਤੈ ਤੇਰੇ ਗਈ ਹੋਈ ਦੇ ਤੇ ਚਿੰਤੋਂ ਖਾਲੀ ਥਣ ਫੁੱਟਦੀ ਰਹਿ ਗਈ ਮੰਗੋ ਖੁਸ਼ ਸੀ ਕਿ ਉਹਦੀ ਲੱਤ ਉੱਤੇ ਰਹਿ ਗਈ ਚਿੰਤੋਂ ਛਿੜ ਗਈ ਕਿ ਛਾੜਨੇ ਅਜਾ ਵੀ ਨਾ ਬਣਾਈ ਪਰ ਮੰਗੋ ਇਹ ਨਹੀਂ ਸੀ ਚਾਹੁੰਦੀ ਵੀ ਇੱਕੋ ਵਾਰ ਵੈਰ ਬਣ ਲੈ ਉਹਦੀ ਕਿਹੜਾ ਵਟ ਸਾਂਝੀ ਸੀ ਉਹਨੂੰ ਤਾਂ ਸਾਲੇ ਹੋ ਸੀ ਕਿ ਉਹਨੂੰ ਪਿੱਛੇ ਪਾ ਕੇ ਸੋਮਾ ਨੂੰ ਕਿਉਂ ਅੱਗੇ ਕਰ ਲਿਆ ਇਹ ਉਹਦਾ ਹੱਕ ਸੱਚ ਸੀ ਤੇ ਹੱਕ ਦੀ ਲੜਾਈ ਉਹ ਪੰਥਰੇ ਬਚਾ ਕੇ ਲੜਦੇ ਰਹਿਣਾ ਚਾਹੁੰਦੀ ਸੀ ਕਦੇ ਸੁਲਾ ਕਦੇ ਜੰਗ ਕਦੇ ਵਾਦਾ ਵੀ ਦੇ ਜਾਉ ਤੀਜੇ ਦੁਪਹਿਰ ਜਦੋਂ ਹੁਕਮੇ ਨੇ ਧਾਰਾਂ ਦੇਖੀਆਂ ਤਾਂ ਉਹਨੇ ਸ਼ੇਰ ਪੱਕੇ ਵਾਲੀ ਗੜਵੀ ਗਲ ਕਸੀ ਕਰਤੀ ਹੁਕਮੇ ਨੇ ਗੁੱਗਲ ਦੀ ਧੂਪ ਦਿੱਤੀ ਗੁਰਦੁਆਰੇ ਗੁਰਦੁਆਰੀਏ ਭਾਈ ਤੋਂ ਧਾਗਾ ਕਰ ਲਿਆਂਦਾ ਧਾਗਾ ਕਰਾ ਲਿਆਂਦਾ ਸੋਰੀ ਮੰਗਲਵਾਰ ਨੂੰ ਜਮਨ ਕਰਕੇ ਸੁਭਾ ਦੀ ਕੌੜ ਹੈ ਚਿੰਤ ਕਰੇ ਨਹੀਂ ਦਿਲ ਦੀ ਮਾਰੀ ਨਹੀਂ ਹੈ ਮੰਗੋ ਕਦੇ ਨਿਆਣਾ ਪਾਲਿਆ ਕਦੇ ਨਾ ਕਦੇ ਡੰਗ ਭਨ ਕੇ ਤੇ ਕਦੇ ਦੋਵੇਂ ਡੰਗ ਚਿੰਤੋ ਡੋਕਾ ਡੋਕਾ ਕਰਕੇ ਦੁੱਧ ਲੈ ਹੀ ਜਾਂਦੀ ਉਧਰ ਸੋਮਾ ਦੇ ਵੀ ਦਿਨ ਪੁੱਗ ਚੁੱਕੇ ਸੀ ਚਿੰਤੋ ਨੇ ਦੇਸੀ ਘਿਓ ਤੇ ਜੁਆਇਨ ਮੰਗਾ ਰੱਖੀ ਸਾਰੇ ਟੱਬਰ ਦੀ ਅੱਖਾਂ ਉਧਰ ਹੀ ਸੀ ਅੱਜ ਪਤਾ ਨਹੀਂ ਮੰਗਲ ਨੂੰ ਕੀ ਵੱਟ ਚੜ ਗਿਆ ਜਦੋਂ ਚਿੰਤੋ ਸਵੇਰੀ ਭਾਂਡਾ ਲੈ ਕੇ ਦੁੱਧ ਚ ਹੁਣ ਆਈ ਤਾਂ ਉਹਨੇ ਉਹਨੂੰ ਵਿਅਰਗੀ ਲੱਗੀ ਉਹਨੇ ਪਿੱਠ ਤੇ ਥਾਪੀ ਮਾਰੀ ਉਹਨੇ ਯਰਕ ਕੇ ਪੂਛ ਕਮਾਈ ਤੇ ਸਿੰਘਾਂ ਨਾਲ ਹੁਰ ਗਿਆ ਉਨੇ ਗਾਲ ਕੱਢ ਕੇ ਧੱਫਾ ਮਾਰਿਆ ਫਿਰ ਥਾਣਾਵਾਲ ਵੱਚਾ ਛੱਡ ਕੇ ਟੰਗਾ 'ਚ ਨਿਆਣਾ ਪਾਉਣ ਲੱਗੀ ਮੰਗੋ ਨੇ ਤਰਬ ਕੇ ਚਾਰੇ ਪੈਰ ਚੱਕੇ ਕੰਨ ਖੜੇ ਕੀਤੀ ਏਡੇ ਏਡੀ ਅੱਖ ਕੱਢ ਕੇ ਚੰਤੋ ਵੱਲ ਝਾਕਣ ਲੱਗੇ ਚੰਤੋ ਨੇ ਸੰਭਲ ਕੇ ਪਿੱਛੇ ਹਟਦਿਆਂ ਹੁਕਮੇ ਨੂੰ ਹਾਕ ਮਾਰੀ ਉਹ ਸੋਟੀ ਲੈ ਕੇ ਆ ਗਿਆ ਹੁਕਮੇ ਨੇ ਤਕੜਾ ਹੋ ਕੇ ਮੰਗੋ ਨੂੰ ਸਿੰਘ ਤੋਂ ਫੜ ਲਿਆ ਉਸ ਸਿੰਘ ਛੁਡਾਣ ਲਈ ਕੋਲਣ ਲੱਗੇ ਉਹਨੇ ਵਖੀ ਚ ਲੱਤ ਮਾਰੀ ਡਰ ਤੇ ਉਲੰਬਾ ਮੰਗੋ ਦੀ ਪਿੱਠ ਤੇ ਕੰਬ ਗਿਆ ਉਹਨੇ ਫੇਰ ਯਤਨ ਕੀਤਾ ਤਿੰਗੜੀ ਤੇ ਇੱਕ ਦੋ ਛੜਾ ਮਾਰੀਆਂ ਉਹਨੇ ਕਸ ਕੇ ਟੰਗਾ ਤੇ ਛੋਟੀ ਝੜਤੀ ਅਖੀਰ ਉਹਨੇ ਟਿ ਉਹਨੂੰ ਟਿੱਕੇ ਖੜਾਉਣਾ ਪਿਆ ਚਿੰਤੋਂ ਨੇ ਦਾਹ ਲਾ ਕੇ ਟੰਗਾ ਅੰਚ ਨਿਆਣਾ ਪਾ ਲਿਆ ਮੰਗੋ ਕਾਬੂ ਆ ਕੇ ਜਕੜੀ ਗਈ ਪਰ ਜਿਉਂ-ਜਿਉਂ ਰੱਸੀ ਦਾ ਕਸ ਪੈਂਦਾ ਉਹਨੂੰ ਕਰੋਧ ਚੜ ਰਿਹਾ ਸੀ ਮੈਨੂੰ ਮਾੜੀਓ ਥਕਾ ਲਿਆ ਤੇ ਮੰਗੋ ਧੋਖਾ ਦੇਣ ਲਈ ਮੱਛਲੀ ਹੋ ਕੇ ਖੜੀ ਖੜੋ ਗਈ ਨਿਰੀ ਸੀਲ ਜਿਵੇਂ ਢਿੱਡ 'ਚ ਕੋਈ ਗੱਲ ਨਹੀਂ ਹੁੰਦੀ ਦੁੱਧ ਨਾਲ ਉਹਨੇ ਥਣ ਭਰ ਦਿੱਤੇ ਤੇ ਚਿੰਤੋਂ ਚਬਰਚਬਰ ਭਾਂਡੇ 'ਚ ਧਾਰਾ ਮਾਰਨ ਲੱਗੀ ਜੇ ਫਲਾਇਕਨ ਖੜਜਿਆ ਕਰੇ ਨਿਚਲੀ ਹੋ ਕੇ ਤੈਨੂੰ ਕੋਈ ਫੋਟ ਵੀ ਨਾ ਕਹੇ ਉਹ ਖਿਹੜੇ ਮੱਥੇ ਬੋਲੇ ਉਹ ਕੁ ਮੈਨੇ ਸਿੰਗ ਢਲਾ ਦਿੱਤੇ ਲਾਛੜਤਾ ਬੇਤਿਆ ਨੇ ਹੋ ਕੇ ਖਲੋ ਗਿਆ ਲਵੇਰੀ ਲਵੇਰੀ ਤੇ ਜਗੀ ਸੀ ਮੰਗੋ ਨੇ ਸਭ ਨੂੰ ਵੇਸਲਾ ਜਾਣ ਕੇ ਸਾਰਾ ਜ਼ੋਰ ਪਿਛਲੀਆਂ ਟੰਗਾਂ 'ਚ ਭਰ ਲਿਆ ਥੋੜਾ ਚਿਰ ਜੱਕੋ ਤੱਕੋ ਕੀਤਾ ਰੱਸੀ 'ਚ ਕੱਸੀ ਪੂਛ ਹਿਲਾ ਕੇ ਦੇਖੀ ਫਿਰ ਜੀ ਕਰਾਰਾ ਕਰਕੇ ਇਨੇ ਜ਼ੋਰ ਨਾਲ ਪਿਛਲੀਆਂ ਲੱਤਾਂ ਦਾ ਛੜੱਪਾ ਮਾਰਿਆ ਵੀ ਇੱਕੋ ਝਟਕੇ ਨਾਲ ਰੱਸੀ ਦੀ ਸੁਰਕੋ ਫਰਾਈ ਗੱਟ ਖੁੱਲ ਗਈ ਆਪਣੇ ਵਿਦਰੋਹ ਨਾਲ ਆਪੇ ਚਮਕ ਕੇ ਮੰਗੋ ਨੇ ਉਹ ਲੱਤ ਚਲਾਈ ਕਿ ਚਿੰਤੋ ਦਾ ਬੁਥਾੜ ਪੰ ਸੁੱਟਿਆ ਤੇ ਦੁੱਧ ਦੀ ਭਰੀ ਭਰਾਈ ਗੜ ਵੀ ਬੁੜਕ ਕੇ ਪਰੇ ਜਾ ਡੁੱਲੀ ਚਿੰਤੋ ਕੁ ਮੇਟਣੀ ਖਾ ਕੇ ਡਿਗਦੀ ਡਿਗ ਇੱਕ ਪਾਸੇ ਸਿਰ ਫੜ ਕੇ ਹਾਏ ਹਾਏ ਕਰਨ ਲੱਗੀ ਮੰਗੋ ਕਿਲਾ ਪਟਾਣ ਲਈ ਜਿਵੇਂ ਖੌਰੂ ਪਾ ਰਹੀ ਸੀ ਹੁਕਮੇ ਨੂੰ ਇਹ ਹਾਲ ਵੇਖ ਕੇ ਕਚੀਚੀ ਛੁੱਟ ਪਈ ਜਿਵੇਂ ਕਹਿੰਦੇ ਮੱਕੀ ਕੁੱਟੀ ਦੀ ਉਹਨੇ ਛੋਟੀਆਂ ਮਾਰ ਮਾਰ ਕੇ ਗਾਂ ਨੂੰ ਝੰਮ ਸੁੱਟਿਆ ਤੇ ਉੜਕ ਜਦੋਂ ਹੱਸ ਗਿਆ ਤਾਂ ਕਿਤੇ ਮਾਰਨ ਤੋਂ ਬਸ ਕੀਤੀ ਮੰਗੋ ਚੁੱਪ ਚਾਪ ਖਿੱਲੇ ਤੇ ਖੜੋ ਗਏ ਹੁਣ ਉਹਦੀ ਬੇਵਾਸ ਸੀ ਇੱਕ ਰੱਸੇ ਨਾਲ ਬੰਨਿਆ ਹੋਵੇ ਤੇ ਦੂਜਾ ਖੁੱਲਾ ਇਹ ਕਹੀ ਲੜਾਈ ਉਧਰ ਸੋਮਾ ਸੂਪਈ ਦੋ ਚਾਰ ਦਿਨ ਲੰਘੇ ਦੁੱਧ ਪੀਣ ਜੋਗਾ ਹੋ ਗਿਆ ਦੁੱਧ ਵੀ ਸੋਮਾ ਹੇਟ ਚੰਗਾ ਸੀ ਘਰਦਿਆਂ ਨੇ ਮੰਗੋ ਦਾ ਹੁਣ ਖਿਹੜਾ ਹੀ ਛੜਦਾ ਕਿਹੜਾ ਭਲਿਆਟ ਤੋਂ ਖੁਰ ਵਡਾਵੇ ਤੇ ਡੰਗਰ ਨਾਲ ਡੰਗਰ ਬਣੇ ਮੰਗੋ ਨੇ ਵੀ ਜਦ ਦੇ ਹੁਣ ਦੇਖਿਆ ਵੀ ਉਹਦੇ ਤਾਈ ਕਿਸੇ ਨੂੰ ਵੀ ਕੋਈ ਗਾਉ ਨਹੀਂ ਰਹੀ ਤੋਹਨੇ ਵੀ ਆਪਣੀ ਨੀਤੀ ਬਦਲ ਲਈ ਸਾੜਾ ਤਾਂ ਸਾਰਾ ਸੋਮਾ ਦਾ ਸੀ ਉਹਦੇ ਆਉਣ ਤੋਂ ਪਵਾੜੇ ਪਏ ਨੇ ਸਾਰੇ ਤੇ ਘਰਦਿਆਂ ਨਾਲ ਕਾਦਾ ਪੈਰ ਸੋਮਾ ਨੇ ਅੱਗੇ ਭਰਿਆ ਹੋਇਆ ਕੁੰਡਾ ਦੇਖ ਕੇ ਮੰਗੋ ਦੇ ਲਹੂਰੀਆਂ ਉੱਠਦੀਆਂ ਸੀ ਉਹਨੂੰ ਦੋ ਵੇਲੇ ਕਾੜੇ ਖਲਦੀਆਂ ਲੇਟੀਆਂ ਹੋਰ ਨਿਯਮਮਤਾ ਤੇ ਉਹਨੂੰ ਸੁੱਕੇ ਟਾਂਡੇ ਸੌਂਕੜੇ ਲੱਪਗੜਪੇ ਤੈਨੂੰ ਮੈਂ ਵੀ ਨਹੀਂ ਲਾਉਣ ਦਿੰਦੀ ਕੱਲੀ ਨੂੰ ਮੰਗੋ ਦੇ ਮਨ ਚ ਸੋਮਾ ਲਈ ਵਿਰੋਧੀ ਭਾਵਨਾ ਤਿੱਖੀ ਹੋ ਗਈ। ਚਿੰਤੋ ਸੋਮਾ ਅਗੇ ਲੇਟੀ ਧਰ ਕੇ ਗਈ ਸੀ ਕਿ ਮੰਗੋ ਨੇ ਗੁੱਡੜੀਆਂ ਭਾਰ ਤੇ ਮੜ ਕੇ ਉਹਦੇ ਅੱਗੋਂ ਕੁੰਡਾ ਖੇਚ ਲਿਆ। ਨਾ ਖਾਦਾ ਨਾ ਛੱਡਿਆ ਢੋਲ ਡਾਲ ਕੇ ਸਾਰਾ ਖੇ ਖਰਾਬ ਕਰ ਸੁੱਟਿਆ। ਚਿੰਤੋ ਨੇ ਦੇਖਿਆ ਸੁੱਟੀ ਚੁੱਕੇ ਆਈ। ਇਹ ਸੌਕੜੇ ਮੁਲਕ ਦੀ ਏ। ਕਿ ਉਸੇ ਬੁੱਥੀ ਉਤੇ ਪੰਜ ਸੱਤ ਜੜੀਆਂ ਜਿਸ ਨਾਲ ਇਲਤ ਕੀਤੀ ਸੀ ਹਰਾੰਬੜ ਹਬਸੁਹਾਬਸੂ ਕਰਦੀ ਐ। ਕੀ ਮਜਾਲ ਜੱਚਾ ਦੇ ਪੇੜ ਢਿੱਡ 'ਚ ਕੋਈ ਭੋਰਾ ਲੰਘਣ ਦੇਵੇ ਕਈ ਵਾਰ ਕਾੜੇ ਦਾ ਭਰਿਆ ਤਗਾਰ ਮੰਗੂ ਹੁੱਜ ਮਾਰ ਕੇ ਢੋਲ ਦਿੱਤੇ ਪਾਣੀ ਪੀਣ ਲੱਗਿਆ ਸਾਰਾ ਚੋਕਰ ਆਪ ਸੜਾ ਕੇ ਜਾਂਦੀ ਖੁਰਲੀ ਵਿੱਚੋਂ ਵੱਧ ਕੇ ਉਹਦੇ ਕੱਖ ਚਰ ਲੈਂਦੀ ਬਾਕੀ ਦੇ ਖੰਡਾ ਦਿੰਦੀ ਉਹ ਵਿਚਾਰੀ ਸਬਰ ਨਾਲ ਚੁੱਪ ਖਲੋਤੀ ਰਹਿੰਦੀ ਜੋ ਬਚਦਾ ਖਾ ਲੈਂਦੀ ਪਰ ਮੂੰਹ ਸਾਹ ਨਾ ਕੱਢਦੀ ਮੰਗੂ ਨੂੰ ਹੋਰ ਦੁਨੀ ਖਿਜਾਉਂਦੀ ਵੀ ਉਹ ਕਿਉਂ ਅੱਗੋਂ ਬੋਲ ਕੇ ਉਹਨੂੰ ਸੱਚੀ ਹੋਣ ਦਾ ਮੌਕਾ ਨਹੀਂ ਦਿੰਦੀ ਤੇ ਜਦੋਂ ਸੋਮਾ ਦਾ ਸਬਰ ਅਜੇ ਵੀ ਨਾ ਟੁੱਟਿਆ ਤੈਰ ਖਾ ਚੰਨੀ ਹੋਈ ਮੰਗੋ ਹੁਣ ਅਗੁੱਤੇ ਲੇਟਣ ਲੱਗ ਪਈ ਨਿਆਣਾ ਸਿਆਣਾ ਉਹਨੂੰ ਸਭ ਕੁਝ ਭੁੱਲ ਗਿਆ ਧਾਰ ਪਿੱਛੋਂ ਮਾਂ ਦੇ ਥਣਾ ਹੀਠਾਂ ਚੁੰਗਦਾ ਸੋਮਾ ਦਾ ਬੱਚਾ ਕਿਤੇ ਟੱਪ ਕੇ ਮੰਗੋ ਵੱਲ ਹੋ ਗਿਆ ਕਿ ਅੱਗ ਦੀ ਨਾਲ ਨੇ ਸਿੰਘਾਂ ਤੇ ਚੱਕ ਕੇ ਪਰੇਵਗਾ ਮਾਰਿਆ ਫਰਿਆਦ ਨਾਲ ਭਰੀ ਹੋਈ ਸੋਮਾ ਜ਼ੋਰ ਨਾਲ ਰੰਬੀ ਤੇ ਅੰਦਰੋਂ ਚਿੰਤੋਂ ਨੇ ਚੀਕ ਕੇ ਆਖਿਆ ਨਹੀਂ ਬੁੱਛੜਾਂ ਦੇ ਜਾਣੀਂ ਆ ਜਾਹੀਂ ਤਾਂ ਫੋੜਾ ਲੈ ਕੇ ਮੇਰੋ ਦੇ ਬਾਪੂ ਬਹਿਲ ਨੇ ਮਾਰਨੇ ਲੈ ਲਏ ਚੰਦਰੀ 4 ਦਿਨ ਤੇ ਜਵਾਕ ਨੂੰ ਵੀ ਦੇਖ ਨਹੀਂ ਸੁਖਾਉਂਦੀ ਹੁਕਮ ਆਇਆ 2-4 ਸੋਟੀਆਂ ਮੰਗੋਂ ਨੂੰ ਟਕਾਈਆਂ ਤੇ ਭਲੀ ਮਾਨਸ ਬਣ ਕੇ ਘਲੌਣ ਲਈ ਧਾੜ ਗਿਆ ਹੁਣ ਤਾਂ ਮੰਗੋਂ ਹੱਥ ਧੋਕੇ ਸੋਮਾ ਦੇ ਪਿੱਛੇ ਪੈ ਗਈ ਜਾਰਨੀ ਨੇ ਖਸਮ ਕੋਲ ਸ਼ਿਕਾਇਤ ਕਰਕੇ ਮੇਰੇ ਹੱਡ ਬਣਾਤੇ ਹੁਣ ਦੇਖੋ ਤੈਨੂੰ ਭਲਾ ਕਿਵੇਂ ਲਾਉਣੀ ਆ 1 ਦੀਆਂ 4-4 ਸੋਮਾ ਪਿੱਛੇ ਮੰਗੋਂ ਨਾਲ ਸ਼ਕਤੀ ਤਾਂ ਬਥੇਰੀ ਹੁੰਦੀ ਸੀ ਪਰ ਜਿੰਨੀ ਉਹਦੇ ਨਾਲ ਸ਼ਕਤੀ ਹੁੰਦੀ ਸੀ ਉਨਾ ਹੀ ਉਹ ਸੋਮਾ ਨਾਲ ਬਹੁਤੀ ਜ਼ਿੱਦ ਕਰਦੀ ਸੀ ਸੋਮਾ ਨੂੰ ਸਤਾ ਕੇ ਉਹਨੂੰ ਸੁਹਾਜਿਆ ਆਉਣ ਲੱਗ ਪਿਆ ਇੱਕ ਦਿਨ ਪਾਲੀ ਨੇ ਉਲਾਂਭਾ ਦਿੱਤਾ ਆਪਾਂ ਅੱਖੀ ਭਲੀਆਣ ਦੇ ਜੂੜ ਪਾਓ ਭਾਈ ਸਾਰੇ ਚੌਣੇ ਨੇ ਲਹੂ ਨਹੀਂ ਪੀਤਾ ਉਹਨਾਂ ਜਿੰਨਾ ਇਹ ਅੱਜ ਇਸ ਕੱਲੀ ਨੇ ਦੱਧਿਆ ਮੈਨੂੰ ਨਵੀਂ ਲੋਵੇਰੀ ਨੂੰ ਭੱਜ-ਭੱਜ ਪੈਂਦੀ ਆ ਖਵਰੇ ਚੰਦਰੀ ਨੂੰ ਕੀ ਬੁਰਾ ਦਿਖਾਈ ਦੇ ਗਿਆ ਚਾਚਾ ਜੀ ਇਹਦੇ ਤਾਂ ਬਾਦ ਮਗਰੀ ਪੈ ਗਈ ਮਾਲ ਨੂੰ ਰਸੇ ਪਾਉਂਦੇ ਆ ਚਿੰਤੋ ਨੇ ਭੁੰਡੀ ਚੂੜੇ ਨੂੰ ਗਿਆ ਉਹ ਗੋਕੇ ਦਾ ਖੋਰ ਬੁਰਾ ਜੂੜ ਪਾ ਕੇ ਛੱਡਿਓ ਭਾਈ ਘਰ ਵਾਲਿਆਂ ਨੂੰ ਕੰਨ ਕਰਕੇ ਪਾਲੀ ਚਲਾ ਗਿਆ ਤੇ ਦੂਜੇ ਦਿਨ ਮੰਗੋ ਦੇ ਜੂੜ ਪੈ ਗਿਆ ਚੰਗੀ ਤਕੜੀ ਰੱਸੀ ਦਾ ਇੱਕ ਸਿਰਾ ਉਹਦੀ ਲਤ ਨਾਲ ਬੰਨਿਆ ਗਿਆ ਦੂਜਾ ਉਹਦੇ ਸਿੰਘ ਨਾਲ ਹੁਣ ਉਹਦੀ ਧੌਣ ਉੱਚੀ ਨਹੀਂ ਸੀ ਉੱਠ ਸਕੀ ਮੰਗੋ ਦੇ ਜੂੜ ਕੇ ਪੈ ਗਿਆ ਕਿ ਸੋਮਾ ਲਈ ਆਫਤ ਆ ਗਈ ਇਹ ਤਾਂ ਸਾਫ਼ ਸੀ ਕਿ ਜੂੜ ਸੋਮਾ ਕਰਕੇ ਪਿਆ ਚੌਣੇ ਵਿੱਚ ਤਾਂ ਮੰਗੋ ਕੁਛ ਨਾ ਕਰ ਸਕਦੀ ਪਰ ਘਰਾ ਕੇ ਜੂੜ ਖੁੱਲ ਜਾਂਦਾ ਮਾਲਕ ਕੋਈ ਹਰ ਵੇਲੇ ਤਾਂ ਰਾਖੀ ਨਹੀਂ ਨਾ ਬਹਿ ਸਕਦੇ ਮੰਗੋ ਨਜ਼ਰਾਂਈ ਨਜ਼ਰਾਂ ਸੋਮਾ ਨੂੰ ਪਾੜ ਪਾੜ ਖਾਂਦੀ ਤੇ ਦੀਦੇ ਦੰਦੀਆਂ ਚੱਬ ਚੱਬ ਕਹਿੰਦੀ ਤੇਰਾ ਐਂ ਖਾਉ ਕਾਲਜਾ ਭੁੰਨ ਭੁੰਨ ਰੰਡੀਏ ਜਿਹੜਾ ਪੈ ਮੇਰੇ ਮੇਰੀ ਹਿੱਕ ਨੂੰ ਮੂੰਗੀ ਦਲੀਏ ਦੇਖੀ ਤਾਂ ਸਹੀ ਜਾਂ ਤਾਂ ਇੱਥੇ ਤੂੰ ਰਹੇਗੀ ਜਾਂ ਫਿਰ ਮੈਂ ਰਹੋਗੀ ਸੋਮਾ ਨੂੰ ਮੰਗਉ ਦੀਆਂ ਅੱਖਾਂ ਵੱਲ ਵੇਖ ਕੇ ਡਰ ਆਉਂਦਾ ਲਹੂ ਨਾਲ ਭਰੀਆਂ ਭਿਆਨਕ ਅੱਖਾਂ ਜਿਨ੍ਹਾਂ ਚੋਂ ਇੱਕ ਜਮੋ ਦੇ ਵੱਲ ਝਾਕ ਰਿਆ ਸੀ ਸੋਮਾ ਦਾ ਕੜ ਪਾਟ ਗਿਆ ਕੋਈ ਕਿੱਥੋਂ ਤੱਕ ਸਬਰ ਕਰੇ ਸਾਰੇ ਜੀਵਨ ਦੀ ਬੇਦਨਾ ਉਹਦੀਆਂ ਅੱਖਾਂ 'ਚ ਭਰ ਆਈ ਕਿੰਨੀ ਭਿਆਨਕ ਸੀ ਇਹ ਦੁਨੀਆ ਜਿਸ ਉੱਤੇ ਉਹਦੀਆਂ ਅੱਖਾਂ ਖੁੱਲੀਆਂ ਹੋਈਆਂ ਤੇ ਜਿਹਦੀ ਕੋਈ ਇੱਕ ਡਰਾਣੀ ਸੱਚਾਈ ਇੱਕ ਮੰਗੋ ਹੈ ਜੇ ਕਿਤੇ ਇੱਕ ਪਲ ਲਈ ਉਹ ਇਸ ਦੁਨੀਆ ਉੱਤੇ ਅੱਖਾਂ ਮੀਟ ਸਕੇ ਜੀਵਨ ਦੀ ਇਸ ਭਿਆਨਕ ਸੱਚਾਈ ਤੋਂ ਲੁਕ ਸਕੇ ਸਿਰਫ ਇੱਕ ਪਲ ਲਈ ਦਿਲ ਦਾ ਸਾਰਾ ਉਹ ਦਰੇ ਮੌਤੇ ਬੁੱਲਾਂ ਤੇ ਕੰਬ ਗਿਆ ਤੇ ਗਮਤਿਆਂ ਤੋਂ ਨਦੀਆਂ ਉਹਦੇ ਨੈਣਾ 'ਚੋਂ ਫੁੱਟ ਪਈਆਂ ਪਹਿਲੀ ਵਾਰ ਅਜ ਮੰਗੋ ਮੁਸਕराई ਸੋਮਾ ਨੂੰ ਦੁੱਖ ਨਾਲ ਸਤਿਆ ਦੇਖ ਉਹਦੀ ਹਿੱਕ ਠਰ ਗਈ ਸੀ ਅੱਧੀ ਰਾਤ ਅਜੇ ਟੁੱਟੀ ਨਹੀਂ ਸੀ ਕਿ ਅਚਨ ਚੀਤ ਨੀਂਦ ਵਿੱਚ ਕੀਲੇ ਜੁਗਿਰਦੇ ਉੱਤੇ ਧੜਮ ਦੀ ਆਵਾਜ਼ ਫੈਲੀ ਉਹ ਕੁਮਾਬੜ ਵਾਏ ਉੱਠਿਆ ਦੀਵਾ ਜਗਾਇਆ ਮਾਲਕ ਕੋਲ ਜਾਂਦਾ ਉੱਚੀ ਕਰਕੇ ਬੋਲਿਆ ਆ ਉੱਠ ਕੇ ਦੇਖੀ ਤਾਂ ਚਿੰਤੀਏ ਸੋਮਾ ਆਪਣੀ ਨੂੰ ਕਿਹੜੀ ਨਜ਼ਰ ਨੇ ਖਾ ਲਿਆ ਚਿੰਤੋ ਦੀਆਂ ਅੰਦਰਾਂ ਨੂੰ ਜਿਵੇਂ ਕਿਸੇ ਰੁਗ ਭਰ ਲਿਆ ਹੋਵੇ ਲੰਮੇ ਵਿਯੋਗ ਦਾ ਕੀਰਣਾ ਪਾਉਂਦੀ ਉਹ ਭੱਜ ਕੇ ਸੋਮਾ ਦੀ ਗੱਲ ਨੂੰ ਚਿੰਬੜ ਗਈ ਤੇ ਫਿਰ ਉਹਨੇ ਰੋ ਕੇ ਥੱਕੀ ਆਵਾਜ਼ ਸੁਕਵੇਂ ਨੂੰ ਆਖਿਆ ਹੁਣ ਕੰਨ ਚ ਫੂਕਾ ਕੀ ਮਾਰਦਾ ਐ ਗੱਲ ਚ ਰਸੀ ਖੋਲਦੇ ਛੇਤੀ ਦੇ ਕੇ ਸੋ ਮਤ ਤੁਰ ਹੀ ਜਾਂਦੀ ਐ ਛੱਡ ਕੇ ਸਾਨੂੰ ਸਾਰੀ ਰਾਤ ਉਹਨਾ ਗਾਂ ਕੋਲ ਬੈਠਿਆ ਨੂੰ ਦਿਨ ਚੜਾ ਐ ਪਰ ਮੰਗੋ ਅਜੇ ਵੀ ਸਮਝਦੀ ਸੀ ਕਿ ਸੋ ਮਾਨੇ ਮਕਰ ਕੀਤਾ ਖੇਖਣ ਹਾਰੀ ਨੂੰ ਤਤੜੇ ਕਿੰਨੇ ਸੁਝਦੇ ਨੇ ਅੱਧੀ ਰਾਤ ਜਦੋਂ ਦੀ ਪਈ ਐ ਖਣ ਪੱਟੀ ਲੈ ਕੇ ਹੁਣ ਕੀ ਤੇਰੀ ਆਰਤੀ ਨਾ ਲਾਉਣਗੇ ਐਨੀ ਹੱਲ ਕਿਨੇ ਬੱਕਲੀਆਂ ਨਹੀਂ ਪਾਈਆਂ ਪੌਣੀਆਂ ਸਾਊ ਜੀ ਹੁਣ ਦੁਨੀਆਂ ਬੜੀ ਸਿਆੜੀਆਂ ਹੈ ਹੁਣ ਤਾਂ ਚੁੱਕੇ ਡਾਂਡੇ ਚੱਬਣੇ ਪੈਣਗੇ ਐਨ ਲੱਤਾਂ ਪਸਾਰੀਆਂ ਜਿਵੇਂ ਮਰ ਗਈ ਹੋਵੇ ਜੇ ਭਲਾ ਮਰ ਵੀ ਜਾਏ ਤਾਂ ਕਿ ਤੇਰੇ ਬਿਨਾ ਜੱਗ ਸੋਨਾ ਹੋ ਜੂ ਖਬਰ ਨਹੀਂ ਭਾਈ ਦੁਨੀਆਂ ਨੂੰ ਕਿਵੇਂ ਚਤਰਾਈਆਂ ਆਉਂਦੀਆਂ ਸਾਨੂੰ ਤਾਂ ਇਹ ਗੱਲਾਂ ਕਦੇ ਨਾ ਆਈਆਂ ਮੰਗੋ ਮੰਨ ਚ ਆਖਦੀ ਸੀ ਕਿ ਪੰਜ ਸੱਤ ਆਦਮੀ ਅੰਦਰ ਆਏ ਸੋਮਾ ਦੇ ਪੈਰ ਬੰਨੇ ਤੇ ਵਿੱਚੋਂ ਡੰਡਾ ਫਰਾ ਕੇ ਚੁੱਕਣ ਲੱਗੇ ਹੈ ਮੰਗੋ ਖੜੀਓ ਪੂਣੀ ਵਰਗੀ ਹੋ ਗਈ ਸੋਮਾ ਸੱਚੀ ਮਰ ਗਈ ਮੰਗੂ ਪੱਥਰ ਵਾਂਗ ਚੁੱਪ ਸੀ ਇੱਕ ਬਪੂ ਕਾ ਜ ਉਹਦੇ ਸਰੀਰ ਚੋਂ ਲੰਘ ਗਿਆ ਇਹ ਕੀ ਭਾਣਾ ਵਰਤ ਗਿਆ ਇਹ ਤਾਂ ਉਹਨੇ ਕਦੇ ਵੀ ਨਹੀਂ ਸੀ ਸੋਚਿਆ ਦੋ ਭਾਂਡੇ ਹੁੰਦੇ ਨੇ ਖੜਕਦੇ ਨੇ ਪਰ ਇਹ ਕੀ ਬਣ ਗਿਆ ਦੱਟਪਣ ਲੱਗਿਆ ਜਦ ਸੋਮਾ ਦੀ ਲਟਕਦੀ ਪੁੱਥੀ ਦੇੜੀ ਤੇ ਵੱਜੀ ਤਾਂ ਮੰਗੂ ਦੀ ਧਾਪ ਛੁੱਟ ਗਈ ਇੰਨੇ ਜ਼ੋਰ ਨਾਲ ਉਹ ਲੇਟਾਂ ਤੋੜ ਤੋੜ ਰੰਬੀ ਕੇ ਛੱਤ ਪਾਟਣ ਨੂੰ ਆ ਗਈ ਸੋਮਾ ਕਿੱਲਾ ਖਾਲੀ ਕਰ ਗਈ ਸੀ ਆ ਜਾਥਣੇ ਮੰਗੂ ਪਹਿਲਾਂ ਹੀ ਜੋਣੇ ਵਿੱਚੋਂ ਤੁਰ ਕੇ ਕੱਲੀ ਘਰ ਆ ਗਈ। ਬੂਹਾ ਵੜਨ ਲੱਗਿਆ। ਉਹਨੇ ਚੇਰੀ ਕਰਕੇ ਉਹਨੇ ਉੱਚੀ ਕਰਕੇ ਰੰਬੇ ਆ ਤੇ ਆਪਣੀ ਖੁਰਲੀ ਛੱਡ ਕੇ ਸੋਮਾ ਦੇ ਥਾਂ ਤੇ ਚਲੀ ਗਈ। ਸੋਮਾ ਦੇ ਉਦਾਸ ਬੱਚੇ ਉੱਤੇ ਧੌਣ ਸੁੱਟ ਕੇ ਮੰਗੋ ਦਰਦ ਨਾਲ ਰੰਬਣ ਲੱਗੇ। ਪੁੱਤ ਵੇ ਮੈਨੂੰ ਮਾਫ਼ ਕਰ। ਲਾਲਵੇ ਮੈਂ ਥੋ ਭੁੱਲ ਹੋ ਗਈ। ਅਜ ਮੰਗੋ ਦੀ ਅੱਖਾਂ 'ਚ ਅਥਰੂ ਥੰਮਦੇ ਨਹੀਂ ਸਨ। ਧੰਨਵਾਦ।